ਝੁਕਦਾ ਪਿਆ ਟਾਇਰ ਪਿਆ ਹਾਲੇ 3 ਨਾਲੋਂ ਵੀ ਜ਼ਿਆਦਾ ਹੈ। ਠੀਕ ਹੈ ਅੱਗੇ ਆ ਗਈ ਇਹ ਵੀ ਹੋਣਾ ਹੀ ਬਿਲਕੁਲ ਠੀਕ ਹੈ। ਸੈਂਟਰ ਲਾ ਇਹ ਨਾ ਇੱਥੇ ਨੁਕਸੇ ਨਾ ਵੇਖਿਆ ਇਹ ਡਬਲ ਕੱਟ ਹੈ। ਚਲੋ ਇਹ ਜੇ ਇਧਰੋਂ ਵੇਖੀਏ ਨਾ ਇਧਰੋਂ ਵੇਖੀਏ ਇਹ ਵੀ ਹੋਣਾ ਬਿਲਕੁਲ ਠੀਕ ਹੈ। ਲੇਕਿਨ ਜਦੋਂ ਅਸੀਂ ਇਧਰੋਂ ਵੇਖਣਾ ਨਾ ਸੈਂਟਰ 'ਚ ਵੇਖੋ ਹੁਣ ਅਸੀਂ ਇਧਰੋਂ ਵੇਖਾਂਗੇ। ਚਲੋ ਉਧਰੋਂ ਇਧਰੋਂ ਬਿਲਕੁਲ ਸਹੀ ਹੈ। ਇਹ ਐਵੇਂ ਹੁਣ ਮੈਂ ਇੱਥੋਂ ਵੇਖਣ ਲੱਗਾ ਉਨਾ ਹੀ ਹੈ ਨਹੀਂ ਤੇਰੇ ਤੋਂ ਘੱਟ ਹੈ। ਠਹਿਰ ਜਾ ਠੀਕ ਹੈ। ज़्यादा ज़रा 2-3 पॉइंट ज़्यादा चलो पॉइंट तो देखो अभी बिल्कुल ओके वो नहीं है ठीक है। फिर सारा ही सही हो गया उत्ते सिर्फ टूल खिला छड़ने नहीं वो थल्लों ये सारा एक जैसा